देश विदेश विच वसदियां समूह गुरु नानक नाम लेवा सिख संगतां नूं दास वलों सत्कार सहित फतेह प्रवान होवे। वाहिगुरू जी का खालसा, वाहिगुरू जी की फतेह। अज मैं संसार भर दियां आप सरबत संगतां दे नाल दो बड़े गंभीर मुद्दियां दे उत्ते कुछ विचार सांझे करने चाहुंदा। पहली गल तां श्रोमणी गुरद्वारा प्रबंधक कमेटी जा जो साडी सिखां दी सरमोवर संस्था है, साडे बजुर्गां ने शहादतां दे के इस नूं होंद विच लिआंदा, पर मौजूदा प्रबंध दे विच जिस तरह निघार आया उस तों दुनिया विच वसदा हर सिख जिहड़ा है वह चिंतित है। पिछले समय के अंदर जो निघार दीआं खबरां साडे सामने आईआं ने, अखबारां विच, टीवी चैनलां ते सोशल मीडिया ते घूमियां ने, बहुत ही चिंताजनक अते हिरदे वेदक ने, जिन्हां दे विच सब तों वड्डी हिरदे वेदक घटना जिहड़ी साडे सामने हुण आई आ कि धन धन साहब श्री गुरु ग्रंथ साहब महाराज जो साडे सतगुर ने, हर सिख गुरु ग्रंथ साहब का मुरीद है ते गुरु दे बचन ने सब सिखण को हुक्म है, गुरु मान्यो ग्रंथ 267 श्री गुरु ग्रंथ साहब के सरूपां का गुम होण का मसला। श्रोमणी गुरद्वारा प्रबंधक कमेटी वालों जिथे गोल्डन ऑफसैट प्रेस जो है गुरद्वारा रामसर साहब श्री अमृतसर साहब विखे चलाई जाती है, जिथे सतगुरां के पावन सरूपां की सफाई होंदी है, उस जगह तो 267 श्री गुरु ग्रंथ साहब के सरूप गुम हो जाने। असी एक पावन सरूप की बेअदबी दे इंसाफ की लड़ाई लड़ रहे हैं कि बरगाड़ी के अंदर पंथ दोखियां ने बेअदबी की गुरु ग्रंथ साहब के सरूप की, जिहदे इंसाफ लई जद्दोजहद हो रही है। पूरे संसार भर के सिख तन मन धन नाल सहयोग दे के पंजाब दीआं सड़कां जाम कीतियां, धरने मुजहरे होए, मोर्चा लग्या, सारा कुछ सामने, पर इधर तो 267 श्री गुरु ग्रंथ साहब के सरूप जिन्हों का कुछ अता पता ही नहीं है, वो सरूप कित्थे गए, कौन जिम्मेवार है? श्रोमणी गुरद्वारा प्रबंधक कमेटी। जदों ये मसला सामने आया तो इनू दबाने की कोशिश की गई मौजूदा प्रबंधकों वालों, तो हुण ज्ञानी हरप्रीत सिंह जी श्रोमणी गुरद्वारा प्रबंधक कमेटी वालों थापे श्री अकाल तख्त साहब के जथेदार ने, उन्होंने एक कमेटी बनाई जिहदे विच माणयोग पंजाब हरियाणा हाई कोर्ट के सबका जज जो नविता सिंह सी, उन्होंने इस कमेटी का इंचार्ज लाया गया, कि कमेटी बनाई गई, सब कमेटी बनाई गई, जांच कमेटी बनाई गई। पर जिस तरीके दे नाल हुण तक पढ़न सुनन विच आया ते जो रिजल्ट साडे सामने आउंदे रहे आ, उन्हां रिजल्टां नूं ध्यान विच रखदे मैनूं लगदा है कि जिहड़े नविता सिंह जज सन उन्होंने अपने पैर पछां खिच लए कि श्रोमणी गुरद्वारा प्रबंधक कमेटी के मौजूदा प्रबंधक अपनी मर्जी अनुसार उन्हां तों फैसला करवाउणा चाहुंदे सन। अज दीआं अखबारां दे विच इह खबर सुरखियां विच छपी है कि गुरु ग्रंथ साहब के पावन सरूपां के गुम होण के मसले की जिहड़ी जांच कमेटी के मुखी सी उन्होंने अपनी असमर्था जाहर कीती है। क्यों? क्योंकि उहदे च जिहड़े दोषी लोग ने सीधे तौर पर मौजूदा प्रबंधक, उन्होंने अपने हक च रिपोर्ट कराने वास्ते हो सकता उन्होंने दबाव बनाया हो, जिस करके वह पिछा हट गए, क्योंकि श्रोमणी गुरद्वारा प्रबंधक कमेटी दी बनाईया सब कमेटियां का अज तक का जिहड़ा इतिहास है तुहाडे सामने है। जेकर एक बरगाड़ी कांड दे विच बहबल कोटपूरा कांड दे विच जिहड़ा नामजद पुलिस अफसर है उन्हों सरोपा देन का मसला जिहड़ा सी आया लंगर हाल विच श्री अमृतसर साहब, सरोपा देन का मसला संसार विच सुरखियां बनिया, तो उहदे ते एक सब कमेटी श्रोमणी कमेटी ने बनाई। जिहड़ी सब कमेटी बनी उहदा एक भी आपस विच एकत्रता उसकी नहीं हो सकी, एक भी मीटिंग नहीं हो सकी। जिहड़े मुलजम सन, दोषी जिहड़े नामजद कीते सी कि आह बंदिआं ने इस तरह क्यों कीता, उहनां नूं पंजाबों बाहर उहनां दीआं बदलियां कर दित्तियां, तो सब कमेटी की एक भी मीटिंग नहीं हुई, तो उन्होंने दोनों एक तख्त श्री दमदमा साहब विखे ले आंदा मैनेजर नूं, तो एक तख्त श्री केसगढ़ साहब विखे ले आंदा, वो पंजाब च आ गए, हो सकता हुण तक वो श्री दरबार साहब अमृतसर साहब ही पहुँच गए हुण, नहीं तो अजे दोनों तख्तों के उत्ते उन्हां दी ड्यूटी लग गई। जिहड़े सीधे तौर पर दोषी जिहड़े सीगे उस वेले गोंगलुआं तों मिट्टी झाड़न लई सिख संगतां दे अथरू पूंझण वास्ते एक सब कमेटी बनी, सब कमेटी बनी भाई रणजीत सिंह ढड्डरियां वालिआं दे प्रचार ते। वो सब कमेटी की रिपोर्ट की अज तक ज्ञानी हरप्रीत सिंह ने जनतक नहीं की, उन्हें रिपोर्ट दिती नहीं दिती, जे दे दिती है तो वो फैसला क्यों नहीं अजे तक ज्ञानी हरप्रीत सिंह ने किया? देश विदेश के सिखा मैं बेनती करनी चाहना, जेडे बड़िया आसा ला के बैठे से ज्ञानी हरप्रीत सिंह ने फैसला दे देना, बड़े बयानबाजी उन्होंने की है पिछले समय से सिख मुद्दों के उत्ते, पर रिजल्ट तो सामने है, केवल बयानबाजी, रिजल्ट जीरो आ।
ਬਾਦਲ ਪਰਿਵਾਰ ਅਤੇ ਸ਼੍ਰੋਮਣੀ ਕਮੇਟੀ ਦੀ ਪੁਸਤ ਬਣਾਈ ਤੋਂ ਬਿਨਾਂ ਕੋਈ ਕੰਮ ਨਹੀਂ। ਕਿੱਥੇ ਗਈ ਉਹ ਸਬ ਕਮੇਟੀ? ਸਬ ਕਮੇਟੀ ਬਣਾਉਣੀ ਚਾਹੀਦੀ ਸੀ ਸੌਦਾ ਸਾਧ ਨੂੰ, ਜਿਹੜਾ ਮਾਫ਼ੀਨਾਮਾ ਦਿੱਤਾ ਗਿਆ। ਕਿਹੜੇ ਕਿਹੜੇ ਜਥੇਦਾਰ, ਕਿਹੜੇ ਕਿਹੜੇ ਅਕਾਲੀ ਲੀਡਰ ਉਹਦੇ ਵਿੱਚ, ਕੌਣ ਸੀ ਉਹਦੇ ਵਿੱਚ ਸੌਦਾ ਸਾਧ, ਜਾਂ ਕੋਈ ਫਿਲਮੀ ਐਕਟਰ, ਜਾਂ ਮੌਜੂਦਾ ਉਸ ਵੇਲੇ ਦੇ ਅਕਾਲੀ ਜਿਹੜੇ ਸੁਖਬੀਰ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ, ਕੌਣ ਸੀਗੇ ਜ਼ਿੰਮੇਵਾਰ? ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਜਾਂ ਹੋਰ? ਇਹਦੇ 'ਤੇ ਸਬ ਕਮੇਟੀ ਬਣਨੀ ਚਾਹੀਦੀ, ਪਰ ਇਹਦੇ 'ਤੇ ਗਿਆਨੀ ਹਰਪ੍ਰੀਤ ਸਿੰਘ ਨੇ ਨਹੀਂ ਬਣਾਈ। ਚਲੋ, ਜੋ ਸਬ ਕਮੇਟੀਆਂ ਦਾ ਹਸ਼ਰ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਲਈ, ਸਿੱਖਾਂ ਦੇ ਅੱਥਰੂ ਪੂੰਝਣ ਵਾਸਤੇ ਕੇਵਲ ਵਕਤੀ ਤੌਰ 'ਤੇ ਇਹ ਜਿਹੜੀ ਹੈਗੀਆਂ ਕਮੇਟੀਆਂ ਬਣਦੀਆਂ ਨੇ, ਮਾਮਲੇ ਨੂੰ ਉਲਝਾਉਣ ਵਾਸਤੇ, ਪਾਸੇ ਲਿਜਾਣ ਲਈ, ਇੱਧਰੋਂ ਧਿਆਨ ਡਾਈਵਰਟ ਕਰਨ ਵਾਸਤੇ ਕੌਮ ਦਾ। ਹੁਣ ਜਿਹੜੀ ਜੱਜ ਨਗਤਾ ਸਿੰਘ ਜਦੋਂ ਵਾਪਸ ਹੋਏ ਆ ਇਸ ਜਾਂਚ ਤੋਂ, ਤਾਂ ਸਾਰਾ ਫੁੱਲ ਫਲੈਜਰ ਜ਼ਿੰਮੇਵਾਰੀ ਜਿਹੜੀ ਆ ਉਹ ਭਾਈ ਈਸਰ ਸਿੰਘ ਹੈਦਰਾਬਾਦ ਨੂੰ ਦਿੱਤੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ। ਭਾਈ ਈਸਰ ਸਿੰਘ ਜੀ ਦਾ ਪਿਛਲਾ ਜਿਹੜਾ ਰਿਕਾਰਡ ਬੜਾ ਵਧੀਆ ਰਿਹਾ, ਉਹਨਾਂ ਨੇ ਦੱਖਣ ਦੇ ਵਿੱਚ ਕਾਫੀ ਸਭਾਵਾਂ ਕੀਤੀਆਂ, ਦੱਖਣ 'ਚ ਉਹਨਾਂ ਦਾ ਮਾਣ ਸਨਮਾਨ। ਅੱਜ ਕੱਲ੍ਹ ਉਹ ਗੁਰਦੁਆਰਾ ਬੁੰਗਾ ਮਸਤੂਆਣਾ, ਜਿਹੜਾ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਆ, ਉੱਥੇ ਉਹ ਰਹਿੰਦੇ ਆ। ਉਸ ਸੰਸਥਾ ਦੇ ਵਿੱਚ ਵੀ ਅਹੁਦੇਦਾਰ ਆ ਬੁੰਗਾ ਮਸਤੂਆਣੇ ਦੇ ਵਿੱਚ, ਅਤੇ ਗਿਆਨੀ ਹਰਪ੍ਰੀਤ ਸਿੰਘ ਦੀ ਕੋਠੀ ਜੋ ਤਖ਼ਤ ਦਮਦਮਾ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਨੇ ਦਿੱਤੀ, ਉੱਥੇ ਰੋਜ਼ ਆਉਣਾ ਜਾਣਾ ਉਹਨਾਂ ਦਾ। ਬੜੀ ਨਿੱਘੀ ਦੋਸਤੀ ਆ, ਬੜੀ ਫਰੈਂਡਸ਼ਿਪ ਆ। ਭਾਈ ਈਸਰ ਸਿੰਘ ਹੈਦਰਾਬਾਦ, ਉਹਨਾਂ ਨੂੰ ਇਸ ਕਮੇਟੀ, ਜਾਂਚ ਕਮੇਟੀ ਜਿਹੜੀ ਕਿ ਜਿਹਦੇ 'ਚ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਜ਼ਿੰਮੇਵਾਰ ਹੋਣ, ਵੱਡੇ ਵੱਡੇ ਆਗੂ ਜ਼ਿੰਮੇਵਾਰ ਹੋਣ, ਉਹਦੀ ਜਾਂਚ ਭਾਈ ਈਸਰ ਸਿੰਘ ਕਰਨਗੇ। ਬੜੀ ਹੈਰਾਨੀ ਹੁੰਦੀ ਹੈ। ਮੈਂ ਭਾਈ ਈਸਰ ਸਿੰਘ ਨੂੰ ਵੀ, ਹੈਦਰਾਬਾਦ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਉਹ ਕਾਲਖ ਨਾ ਲਵਾਉਣ ਆਪਣੇ ਉੱਪਰ, ਕਿਉਂਕਿ ਜਿਹੜਾ ਫੈਸਲਾ ਗਿਆਨੀ ਹਰਪ੍ਰੀਤ ਸਿੰਘ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਆਪਣੇ ਹੱਕ 'ਚ ਲੈਣਾ, ਜਦੋਂ ਤੁਸੀਂ ਇਹਨਾਂ ਦੇ ਹੱਕ 'ਚ ਫੈਸਲਾ ਦਿਓਗੇ, ਤਾਂ ਜਿਹੜਾ ਤੁਹਾਡਾ ਮਾਣ ਸਨਮਾਨ ਕੋਈ ਕੌਮ ਦੇ ਵਿੱਚ ਹੈਗਾ ਉਹਨੂੰ ਤੁਸੀਂ ਖਤਮ ਕਰ ਲਵੋਗੇ। ਤੁਸੀਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਟੈਕਨੋਲੋਜੀ ਨਾਲ ਜੁੜੇ ਹੋ, ਮੌਜੂਦਾ ਸਮੇਂ ਦੇ ਅੰਦਰ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਨਾਲ ਫਰੈਂਡਸ਼ਿਪ ਰੱਖਣੀ, ਦੋਸਤੀ ਰੱਖਣੀ, ਉਹ ਵੱਖਰੀ ਗੱਲ ਆ। ਜੀ ਜੀ ਸਦਕੇ ਰੱਖੋ, ਯੁੱਗ ਯੁੱਗ ਰੱਖੋ, ਪਰ ਉਹਨਾਂ ਦੇ ਕਿਸੇ ਕਾਲੇ ਕਰਮ ਦਾ ਹਿੱਸਾ ਬਣੋ ਤੁਸੀਂ। SGPC ਦੇ ਜਿਹੜੇ ਜ਼ਿੰਮੇਵਾਰ ਨੇ ਇਸ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਗੁੰਮ ਕਰਨ ਦੇ ਦੋਸ਼ੀ ਨੇ, ਉਹਨਾਂ ਨੂੰ ਬਚਾਉਣ ਲਈ, ਅਤੇ ਉਹਦੇ ਵਾਸਤੇ ਤੁਸੀਂ ਸਦਾ ਕੌਮ ਲਈ ਜਵਾਬਦੇਹ ਹੋਵੋਗੇ। ਅਤੇ ਜਿੱਦਾਂ ਸੌਦਾ ਸਾਧ ਨੂੰ ਮਾਫ਼ੀਨਾਮਾ ਦੇ ਕੇ ਗਿਆਨੀ ਗੁਰਬਚਨ ਸਿੰਘ ਜਾਂ ਗਿਆਨੀ ਗੁਰਮੁਖ ਸਿੰਘ ਜਾਂ ਗਿਆਨੀ ਮੱਲ ਸਿੰਘ ਨੇ, ਭਾਵੇਂ ਕਿ ਉਹ ਵੀ ਬੜੇ ਸੁਹਿਰਦ ਸੀਗੇ, ਬੜੇ ਵਿਦਵਾਨ ਸੀ ਗਿਆਨੀ ਮੱਲ ਸਿੰਘ ਹੋਣੀ, ਗਿਆਨੀ ਗੁਰਮੁਖ ਸਿੰਘ ਹੋਣੀ, ਪਰ ਜਿਸ ਤਰ੍ਹਾਂ ਉਹਨਾਂ ਨੇ ਮਾਫ਼ੀਨਾਮਾ ਦੇ ਕੇ ਕਾਲ ਖਲਵਾ ਲਈ ਆਪਣੇ ਨਾਂ 'ਤੇ ਸਦਾ ਵਾਸਤੇ, ਇਸੇ ਤਰ੍ਹਾਂ ਭਾਈ ਈਸਰ ਸਿੰਘ ਜੀ ਤੁਸੀਂ ਵੀ ਆਪਣੇ ਨਾਂ 'ਤੇ ਕਾਲ ਖਲਵਾ ਲਵੋਗੇ। ਇਸ ਕਰਕੇ ਤੁਹਾਨੂੰ ਇਸ ਜਾਂਚ ਕਮੇਟੀ ਦੇ ਇਹ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ, ਇਸ ਤੋਂ ਪਿਛਾਂ ਹਟ ਜਾਣਾ ਚਾਹੀਦਾ, ਕਿਉਂਕਿ ਇਹਨਾਂ ਨੇ ਮਰਜ਼ੀ ਨਾਲ ਫੈਸਲਾ ਆਪਣੀ ਮਰਜ਼ੀ ਨਾਲ ਕਰਾਉਣਾ, ਅਤੇ ਆਪਣੀ ਮਰਜ਼ੀ ਦਾ ਫੈਸਲਾ ਕਰਾਉਣ ਵਾਸਤੇ ਹੀ ਉਹਨਾਂ ਨੇ ਤੁਹਾਨੂੰ ਲਾਇਆ ਗਿਆਨੀ ਹਰਪ੍ਰੀਤ ਸਿੰਘ ਨੇ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਅਸੀਂ ਇਸ ਚੀਜ਼ ਨੂੰ ਰਿਜੈਕਟ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੇ 267 ਸਰੂਪਾਂ ਦੇ ਗੁੰਮ ਹੋਣ 'ਤੇ ਰਾਜਨੀਤੀ ਕਰ ਰਹੀ ਆ, ਇਹਨੂੰ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆਉਣਾ ਚਾਹੀਦਾ ਕਿ ਆਖਰ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਬੰਧਕ ਇਹਦੇ ਲਈ ਪੂਰੇ ਜ਼ਿੰਮੇਵਾਰ ਆ, ਜਿਨ੍ਹਾਂ ਦੇ ਕਾਰਜਕਾਲ ਦੇ ਵਿੱਚ ਇਹ ਪਾਵਨ ਸਰੂਪ ਗੁੰਮ ਹੋਏ ਆ। ਦੂਸਰੀ ਬੇਨਤੀ ਮੈਂ ਕਰਨੀ ਚਾਹੁੰਦਾ, ਜੋ UAPA ਐਕਟ ਦੀ ਦੁਰਵਰਤੋਂ ਹੋ ਰਹੀ ਆ, ਇਹ ਦੁਰਵਰਤੋਂ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਪਿਛਲੇ 10 ਸਾਲ ਜਿਹੜੀ ਬਾਦਲ ਰਾਜ ਰਿਹਾ, ਬਾਦਲ ਸਰਕਾਰ ਰਹੀ ਆ, ਉਹਨਾਂ ਨੇ ਸ਼ੁਰੂ ਕੀਤੀ। 60-70 ਦੇ ਕਰੀਬ ਪਰਚੇ ਬਾਦਲ ਸਰਕਾਰ ਦੇ ਵਿੱਚ UAPA ਐਕਟ ਦੇ ਅਧੀਨ ਦਰਜ ਹੋਏ। 200-250 ਬੰਦਿਆਂ ਦੀ ਗ੍ਰਿਫਤਾਰੀ ਹੋਈ ਇਹਦੇ ਵਿੱਚ, 100-150 ਤਾਂ ਬਰੀ ਹੋਇਆ, ਬਾਕੀਆਂ ਦੇ ਕੇਸ ਅਜੇ ਵੀ ਚੱਲ ਰਹੇ ਆ। ਇਹ UAPA ਐਕਟ ਦੀ ਸ਼ੁਰੂਆਤ, ਜਿਹੜੀ ਜਿਸ ਤਰ੍ਹਾਂ ਝੂਠੇ ਮੁਕਾਬਲਿਆਂ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਬਾਬਾ ਬੂਝਾ ਸਿੰਘ ਨੂੰ, ਜਿਹੜੇ ਨਕਸਲਾਈਟ ਸੀਗੇ, ਨਕਸਲ ਆਪਣਾ ਇੱਥੇ ਲਹਿਰ ਚਲਾਉਂਦੇ ਸੀ, ਉਹਨਾਂ ਦੇ ਆਗੂ ਸੀ, ਮੋਢੀ ਸੀਗੇ, ਉਹਨਾਂ ਦਾ ਝੂਠਾ ਮੁਕਾਬਲਾ ਬਾਦਲ ਰਾਜ ਦੇ ਵਿੱਚ ਹੋਇਆ ਜਦੋਂ ਪਹਿਲੀ ਬਾਦਲ ਸਰਕਾਰ ਬਣੀ ਹੈ। ਸੋ ਇਸੇ ਤਰ੍ਹਾਂ ਜਿਵੇਂ ਝੂਠੇ ਮੁਕਾਬਲੇ ਬਾਅਦ ਵਿੱਚ ਬੇਅੰਤ ਸਿੰਘ, KPS ਗਿੱਲ ਦੇ ਰਾਜ 'ਚ ਹੋਏ, ਇਸੇ ਤਰ੍ਹਾਂ ਇਹ ਜਿਹੜੇ UAPA ਐਕਟ ਆ, ਭਾਵੇਂ 1967 ਦਾ ਬਣਿਆ ਹੋਇਆ, ਪਰ ਇਹਦੀ ਦੁਰਵਰਤੋਂ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਦੋਂ ਹੋਮ ਮਿਨਿਸਟਰ ਸੀ ਉਹਨੇ ਸ਼ੁਰੂ ਕੀਤੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਔਰ ਮੇਰੇ ਸਮੇਤ ਹੋਰ ਬਹੁਤ ਸਾਰੇ ਸਿੱਖ ਆਗੂਆਂ ਨੂੰ ਨਜਾਇਜ਼ ਤੌਰ 'ਤੇ UAPA ਐਕਟ ਦੀ ਦੁਰਵਰਤੋਂ ਕਰਕੇ, ਅਨਲਾਫੁਲ ਐਕਟੀਵਿਟੀ ਜਿਹੜੀ ਹੈ, ਪ੍ਰੋਵਿੰਸ਼ਲ ਐਕਟ, ਇਹਦੀ ਦੁਰਵਰਤੋਂ ਕਰਕੇ 5-5 ਮਹੀਨੇ ਸਾਨੂੰ ਵੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਰੱਖਿਆ ਇਸ ਐਕਟ ਦੀ ਦੁਰਵਰਤੋਂ ਕਰਕੇ। ਇੱਕ ਵਿਦੇਸ਼ੀ ਸਿੱਖ ਟਾਰਗੇਟ ਕਿਲਿੰਗ ਦੇ ਮਸਲੇ ਦੇ ਅੰਦਰ ਭਾਈ ਜਗਤਾਰ ਸਿੰਘ ਜੱਗੀ ਜੌਹਲ, ਇੰਗਲੈਂਡ ਨਿਵਾਸੀ, ਉਹਨੂੰ ਪਿਛਲੇ 1000 ਤੋਂ ਵੱਧ ਦਿਨ ਹੋ ਗਿਆ ਉਹਨੂੰ ਨਜ਼ਰਬੰਦ ਕੀਤਾ, 3-4 ਸਾਲ ਹੋ ਚੱਲੇ ਆ,
ਪਰ ਅਜੇ ਤੱਕ ਉਹਦੇ 'ਤੇ ਸਬੂਤ ਪੇਸ਼ ਨਹੀਂ ਕਰ ਸਕੇ। ਜਿਹੜਾ UAP ਐਕਟ ਦੇ ਅਧੀਨ ਹੁੰਦਾ ਉਹਦੀ ਜ਼ਮਾਨਤ ਨਹੀਂ ਹੋਣ ਦਿੰਦੇ, ਇਹਦੀ ਦੁਰਵਰਤੋਂ। ਪਹਿਲਾਂ ਵੀ KPS ਗਿੱਲ ਨੇ ਪੰਜਾਬ ਨੂੰ ਪੁਲਿਸ ਰਾਜ ਪੁਲਿਸ ਸਟੇਟ ਬਣਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਘਾਣ ਕੀਤਾ। ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਦੇ ਰਾਜ ਦੀ ਦੁਰਵਰਤੋਂ ਸ਼ੁਰੂ ਹੋਈ, ਅੱਜ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਇਹਦੀ ਦੁਰਵਰਤੋਂ ਕਰ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਚਾਹੀਦਾ ਇਹਦੀ ਦੁਰਵਰਤੋਂ ਤੁਰੰਤ ਬੰਦ ਕੀਤੀ ਜਾਵੇ। ਜਿਹੜੇ ਇਸ ਐਕਟ ਦੇ ਅਧੀਨ ਨੌਜਵਾਨ ਫੜੇ ਗਏ ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਰਿਹਾਅ ਕੀਤਾ ਜਾਵੇ। ਤਾਂ ਹੀ ਅੱਜ ਸੁਖਬੀਰ ਸਿੰਘ ਬਾਦਲ ਅਤੇ ਉਹਦੀ ਪਾਰਟੀ ਇਸ ਐਕਟ ਦੇ ਵਿਰੁੱਧ ਨਹੀਂ ਬੋਲ ਰਹੇ, ਕਿਉਂਕਿ ਉਹਨਾਂ ਨੇ ਖੁਦ ਜਿਹੜਾ ਹੈਗਾ ਇਹਦੀ ਦੁਰਵਰਤੋਂ ਕੀਤੀ ਆਪਣੇ ਰਾਜ ਦੇ ਦੌਰਾਨ। ਚਾਹੇ ਭਾਈ ਜਗਤਾਰ ਸਿੰਘ ਜੱਗੀ ਚੌਲ ਆ, ਚਾਹੇ ਹੋਰ ਕਿੰਨੇ ਸਿੱਖ ਆ, ਪਿਛਲੇ ਦਿਨਾਂ 'ਚ ਇੱਕ ਭਾਈ ਲਵਪ੍ਰੀਤ ਸਿੰਘ ਦੀ ਮੌਤ ਹੋਈ ਰੱਤਾ ਖੇੜਾ ਦੀ, ਔਰ ਇਹ ਸਾਰਾ ਜਿਹੜਾ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ, ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ, ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ। ਪੰਜਾਬ ਦੇ ਲੋਕ ਅਮਨ ਸ਼ਾਂਤੀ ਚਾਹੁੰਦੇ ਆ, ਵਿਦਆਊਟ ਵਾਇਲੈਂਸ ਆਪਣਾ ਜੀਣਾ ਚਾਹੁੰਦੇ, ਆਪਣਾ ਕੰਮ ਕਾਰ ਕਰਨਾ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਭਾਈਚਾਰੇ ਨਾਲ ਸਮੂਹ ਲੋਕਾਂ ਨੇ, ਚਾਹੇ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਬੁੱਧੀ ਆ, ਜੈਨੀ ਆ, ਸਾਰੇ ਭਾਈਚਾਰੇ ਨਾਲ ਰਹਿਣਾ ਚਾਹੁੰਦੇ ਆ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕੈਪਟਨ ਸਰਕਾਰ ਇਸ ਐਕਟ ਦੀ ਤੁਰੰਤ ਜਿਹੜੀ ਆ ਉਹ ਰੋਕਥਾਮ ਕਰੇ, ਇਹਦੀ ਦੁਰਵਰਤੋਂ ਬੰਦ ਕਰੇ, ਕੇਂਦਰ ਨੂੰ ਸਗੋਂ ਚਿੱਠੀ ਲਿਖੇ। ਔਰ ਜਿਹੜੇ ਕਾਂਗਰਸ ਸਰਕਾਰ ਦੇ ਵੀ MP ਬੋਲ ਰਹੇ ਆ ਕਿ UAP ਐਕਟ ਜਿਹੜਾ ਗਲਤ ਆ, ਉਹਨਾਂ ਨੂੰ ਕੇਵਲ ਬੋਲਣ ਤੱਕ ਸੀਮਤ ਨਹੀਂ, ਉਹ ਕੇਂਦਰ ਸਰਕਾਰ ਨੂੰ ਚਿੱਠੀ ਲਿਖਣ ਕਿ ਇਸ ਦੀ ਦੁਰਵਰਤੋਂ ਜਿਹੜੀ ਇਸ ਕਾਨੂੰਨ ਦੀ ਉਹ ਤੁਰੰਤ ਬੰਦ ਹੋਣੀ ਚਾਹੀਦੀ ਹੈ। ਔਰ ਜਿਹੜੇ ਇਸ UAP ਐਕਟ ਦੇ ਅਧੀਨ ਪੰਜਾਬ ਵਿੱਚ ਨੌਜਵਾਨ ਨਜ਼ਰਬੰਦ ਕੀਤੇ ਆ ਉਹਨਾਂ ਨੂੰ ਤੁਰੰਤ ਰਿਹਾਅ ਜਿਹੜਾ ਉਹ ਕਰਨਾ ਚਾਹੀਦਾ। ਅਤੇ ਸੁਖਬੀਰ ਬਾਦਲ ਪ੍ਰਕਾਸ਼ ਸਿੰਘ ਬਾਦਲ ਇਹਨਾਂ ਦੇ ਰਾਜ 'ਚ ਇਹਦੀ ਸ਼ੁਰੂਆਤ ਹੋਈ ਹੈ, ਤਾਂ ਹੀ ਇਸ ਐਕਟ ਦੇ ਖਿਲਾਫ਼ ਬੋਲਦੇ ਨਹੀਂ ਆ, ਨਾ ਇਹਨਾਂ ਦਾ ਕੋਈ ਰੋਸ ਪ੍ਰਦਰਸ਼ਨ, ਨਾ ਕੋਈ ਮੁਜ਼ਾਹਰਾ। ਇੱਕ ਵੀਰਪਾਲ ਕੌਰ ਡੇਰੇ ਦੀ ਜਿਹੜੀ ਭਗਤਣੀ ਸੀ, ਡੇਰੇ ਵਾਲੇ ਕਹਿੰਦੇ ਸਾਡੀ ਹੈ ਨਹੀਂ ਆ, ਉਹਦੇ 'ਤੇ ਦੇਖੋ ਸੁਖਬੀਰ ਬਾਦਲ ਪਰਚਾ ਦਰਜ ਕਰਾਉਣ ਲਈ ਚਲੇ। ਹੋਣਾ ਚਾਹੀਦਾ ਜਿਹੜਾ ਸਾਡੇ ਗੁਰੂਆਂ ਦੀ ਤੁਲਨਾ ਪਖੰਡੀ ਗੁਰਮੀਤ ਰਾਮ ਰਹੀਮ ਨਾ ਕਰੂ, ਉਹਦੇ 'ਤੇ ਪਰਚਾ ਦਰਜ ਹੋਣਾ ਚਾਹੀਦਾ। ਪਰ ਸੁਖਬੀਰ ਬਾਦਲ ਉਹਦੇ 'ਤੇ ਪਰਚਾ ਦਰਜ ਕਰਾਉਣ ਜਾਵੇ ਤਾਂ ਕਹਿਣਾ ਪਊਗਾ ਜਿਵੇਂ ਸ਼ੈਤਾਨ ਕੁਰਾਨ ਦੀਆਂ ਆਇਤਾਂ ਪੜ੍ਹ ਰਿਹਾ, ਜਿਨ੍ਹਾਂ ਨੇ ਆਪ ਸਾਰਾ ਕੁਛ ਸੌਦਾ ਸਾਧ ਨੂੰ ਮਾਫ਼ੀਨਾਮਾ ਦਿੱਤਾ। ਸੌਦਾ ਸਾਧ ਦਾ ਬਠਿੰਡੇ ਵਾਲਾ ਕੇਸ ਜਿਹੜਾ ਸੀ ਭਾਵਨਾਵਾਂ ਭੜਕਾਉਣ ਦਾ, ਉਹ ਰੱਦ ਕੀਤਾ, ਅਤੇ ਹੋਰ ਬਹੁਤ ਡੇਰੇ ਦੀ ਪੁਸਤ ਪੜ੍ਹਾਈ ਕੀਤੀ, ਉਹਦੀ ਫਿਲਮ ਦੇ ਪੋਸਟਰਾਂ ਨੂੰ 8-10 ਮੁਲਾਜ਼ਮ ਲਾ ਕੇ ਉਹਦੇ ਪੋਸਟਰਾਂ ਦੀ ਰਾਖੀ ਕੀਤੀ। ਇਹ ਸਾਰਾ ਕੁਝ ਡੇਰਿਆਂ ਨੂੰ, ਉਹਦੇ ਜਿਹੜੇ ਇੱਟਾਂ ਦੇ ਡੇਰੇ ਖੜ੍ਹੇ, ਕੋਈ ਉੱਥੇ ਧਰਮ ਗ੍ਰੰਥ ਨਹੀਂ, ਕੋਈ ਐਸੀ ਗੱਲ ਨਹੀਂ, ਉਹਦੇ ਮਿੱਟੀ ਇੱਟਾਂ ਦੇ ਜਿਹੜੇ ਡੇਰੇ ਸੀਗੇ, ਸੈੱਡ ਪਾਏ ਹੋਏ, ਕੰਧਾਂ ਦੀ ਰਾਖੀ ਜਿਹੜੀ ਆ, ਮਿੱਟੀ ਦੀ ਰਾਖੀ ਜਿਹੜੀ ਆ, ਸੁਖਬੀਰ ਬਾਦਲ ਨੇ ਪੰਜਾਬ ਪੁਲਿਸ ਤੋਂ ਕਰਵਾਈ ਹੈ। ਸੋ ਇਸ ਕਰਕੇ ਇਹਦੇ 'ਚ ਸਿੱਧੇ ਤੌਰ 'ਤੇ ਸੁਖਬੀਰ ਬਾਦਲ ਦੋਸ਼ੀ ਹੈ। ਉਹ ਕਿਸੇ 'ਤੇ ਕੀ ਪਰਚਾ ਕਰਾਊਗਾ, ਉਹਦੇ 'ਤੇ ਖੁਦ 'ਤੇ ਪਰਚਾ ਹੋਣਾ ਚਾਹੀਦਾ ਇਹੋ ਜਿਹਾ ਕਿ ਉਹਨੇ ਸੌਦਾ ਸਾਧ ਦੀ ਪੁਸਤ ਪੜ੍ਹਾਈ ਕੀਤੀ ਹੈ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਸਮੂਹ ਸੰਗਤਾਂ ਨੂੰ ਕਿ ਇਹਨਾਂ ਲੋਕਾਂ ਦੇ ਸਿਆਸੀ ਪੈਂਤੜਿਆਂ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ ਅਤੇ ਸਰਕਾਰ ਨੂੰ ਤੁਰੰਤ ਇਹਦੀ ਦੁਰਵਰਤੋਂ ਜਿਹੜੀ ਆ ਉਹ ਰੋਕਣੀ ਚਾਹੀਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।